ਰਾਦਾ ਵਿਆਹ ਹੈ ਆਪਣੀ ਹੀਰ ਟਾਈਮ ਤੇ ਪਹੁੰਚ ਗਈ ਮੇਰੀ ਹੀਰ ਆ ਗਈ ਇਤਨੇ ਸਾਲਾਂ ਬਾਅਦ ਵੇਖ ਰਹੀ ਹਾਂ ਅੱਜ ਮੈਂ ਆਪਣੀ ਹੀਰ ਨੂੰ ਬਸ ਕਰ ਰੋਣਾ ਪਈ ਕਿਤੇ ਭੈਣੇ ਨਾਲੇ ਤੂੰ ਮੇਰਾ ਆਈਫੋਨ ਲੈ ਕੇ ਆਈ ਆ ਨਾ ਤੂੰ ਮੇਰਾ ਬਸ ਹੋਏ ਮੈਨੂੰ ਤਾਂ ਮਿਲਣ ਦੇ ਹੀਰ ਕੀ ਹਾਲ ਹੈ ਨਾਲੇ ਤੂੰ ਮੈਨੂੰ ਪ੍ਰੋਮਿਸ ਕੀਤਾ ਸੀ ਤੂੰ ਮੈਨੂੰ ਬੁੱਟ ਲੈ ਕੇ ਦੇਣਾ ਇਸਕੀ ਹਾਂ ਇਹ ਸੈਲੀ ਹੈ ਮੇਰੀ ਬੈਸਟ ਫਰੈਂਡ ਮੇਰੇ ਨਾਲ ਆਈ ਹੈ ਕੈਨੇਡਾ ਤੋਂ ਸਤਿ ਸ਼੍ਰੀ ਅਕਾਲ ਜੀ ਉਹ ਬਸ ਹੁਣ ਇੱਥੇ ਖੜੇ ਰਹੋਗੇ ਚਲੋ ਭੰਗੜੇ ਵੀ ਪਾਣੇ ਆ ਮੇਰਾ ਵਿਆਹ ਵੀ ਹੈ ਚਲੋ ਬਾਈ ਚਲੋ ਚਲੋ ਸਾਰੀ ਦੁਨੀਆ ਨਚਾਈ ਮਿੱਤਰੋ ਹੋ ਗਿਆ ਅੱਜ ਸ਼ਾਮ ਨੂੰ ਉਹਨੇ ਨਿਕਲ ਜਾਣਾ ਕੈਨੇਡਾ ਲਈ ਤੂੰ ਵਿਆਹ ਕਰਾ ਲਿਆ ਤੂੰ ਤੇ ਛੱਡ ਕੇ ਚਲੀ ਗਈ ਸੀ ਛੱਡ ਕੇ ਨਹੀਂ ਗਈ ਸੀ ਭੇਜ ਦਿੱਤੀ ਗਈ ਸੀ ਕੈਨੇਡਾ ਕਦੇ ਯਾਦ ਕੀਤਾ ਮੈਨੂੰ ਬੜੀ ਖੁਸ਼ ਲੱਗ ਰਹੀ ਹੈ
ਕਦੇ ਇੱਕ ਸੁਨੇਹਾ ਵੀ ਨਹੀਂ ਭੇਜਿਆ। ਤੂੰ ਆਪਣੀ ਖੁਸ਼ੀਆਂ 'ਚ ਬਹੁਤ ਰੁੱਝ ਗਈ ਹੈ ਹੀਰ। ਚੰਗਾ ਹੀ ਹੋਇਆ ਨਾ ਖਸਮਾਂ ਨੂੰ ਖਾਣਾ। ਗੋਰੀ ਮੇਮ ਨਾਲ ਵਿਆਹਿਆ ਹੋਇਆ ਸੀ, ਸਾਡੀ ਕੁੜੀ ਇੰਨਾ ਸੋਹਣਾ ਕਮਾਉਂਦੀ ਹੈ, ਕੋਈ ਚੰਗਾ ਹੀ ਮਿਲ ਜੂ ਇਹਨੂੰ। ਨਾ ਚੰਗੀ ਗੱਲ ਹੈ, ਪਰ ਹੁਣ ਕੋਈ ਡਿਵੋਰਸ ਹੀ ਮਿਲੂਗਾ ਇਹਨੂੰ ਬੱਚਿਆਂ ਬੱਚਿਆਂ ਵਾਲਾ। ਨਾ ਮੈਂ ਕੋਈ ਗਲਤ ਬੋਲਿਆ ਵਾ? ਨਹੀਂ, ਹੋਰ ਚੱਜ ਦੀ ਗੱਲ ਕੀਤੀ ਹੈ ਤੂੰ। ਮੰਮੀ ਤਾਂ ਚਾਹੁੰਦੀ ਸੀ ਕਿ ਮੇਰਾ ਵਿਆਹ ਹੋ ਜਾਵੇ ਕੈਨੇਡਾ ਪਹਿਲਾਂ, ਪਰ ਉਹਨਾਂ ਨੇ ਤਾਂ ਹੀਰ ਨੂੰ ਪਸੰਦ ਕਰ ਲਿਆ। ਵੈਸੇ ਨਾ ਆ ਸਾਰਾ ਸਮਾਨ ਨਾ ਹੀਰ ਮੇਰੇ ਵਾਸਤੇ ਭੇਜਦੀ ਰਹਿੰਦੀ ਹੈ, ਪਰ ਆ ਕੁਛ ਨਾ ਮੈਂ ਸੈਲੀ ਸੈਲੀ ਮੈਂ ਲੈ ਲਵਾਂ। ਸ਼ੋਰ, ਥੈਂਕ ਯੂ। ਵੈਸੇ ਤੁਸੀਂ ਦੋਨੋਂ ਮਿਲੇ ਕਿੱਥੇ ਸੀ? ਲੋਕਅਪ ਲੋਕਅਪ ਲੋਕਾ ਲੋਕਰ ਰੂਮ। ਦੱਸਿਆ ਆਪਣੇ ਘਰਦਿਆਂ ਨੂੰ? ਇੰਨਾ ਕੁਛ ਹੋ ਗਿਆ, ਹਾਈ ਆਈ ਐਮ ਸੈਲੀ ਸੈਲੀ ਬਰਾੜ ਯੋਰ ਲੋਇਰ। ਆਪਣੇ ਪਤੀ ਨੂੰ ਮਾਰਨ ਦੀ ਕੋਸ਼ਿਸ਼। ਇਫ ਯੂ ਡੋਂਟ ਸਪੀਕ ਅਪ ਨਾਓ ਆਈ ਕੈਨ ਡੂ ਨਥਿੰਗ ਫੋਰ ਯੂ। ਇੱਥੇ ਮਰ ਜਾਏਗੀ ਤੂੰ।
ਬਹੁਤ ਬਹਾਦਰ ਆਂਟੀ ਤੁਹਾਡੀ ਕੁੜੀ ਪੜ੍ਹਾਈ ਮੁਲਕ 'ਚ ਇਹਨੇ ਆਪਣੇ ਲਈ ਕਾਮਯਾਬ ਜਗ੍ਹਾ ਬਣਾਈ ਹੈ। ਪੁੱਤ ਇੰਨਾ ਕੁਛ ਤੂੰ ਇਕੱਲੇ ਹੀ ਸਹਿ ਲਿਆ ਤੇ ਅਸੀਂ ਸਿਰਫ ਚੀਜ਼ਾਂ ਮੰਗਣ ਜੋਗੇ ਹੀ ਰਹਿ ਗਏ, ਕਿਸੇ ਨੂੰ ਕੁਛ ਅਹਿਸਾਸ ਤੱਕ ਵੀ ਨਹੀਂ ਹੋਣ ਦਿੱਤਾ। ਸ਼ਾਇਦ ਤੂੰ ਵੀ ਸਾਨੂੰ ਇਹੀ ਪਰਾਇਆ ਕਰਤਾ ਜਿਵੇਂ ਅਸੀਂ ਤੈਨੂੰ ਕੀਤਾ ਸੀ ਉਸ NRI ਮੁੰਡੇ ਨਾਲ ਵਿਆਹ ਕੇ। ਹੁਣ ਰੋਣ ਦੇ ਦਿਨ ਗਏ, ਇਹਦੇ ਵਿਆਹ ਬਾਰੇ ਸੋਚੋ ਹੁਣ। ਹੋਰ ਕੀ, ਰਾਜਵੀਰ ਤਾਂ ਕਿਦੋਂ ਦੀ ਉਡੀਕ ਕਰੀ ਜਾਂਦਾ ਹੀਰ ਦੀ। ਸੱਚੀ ਮੁੱਚੀ ਕਮਲੀ ਨਾ ਹੋਵੇ ਮੇਰੀ।